बिस्मिल्लाहिर्रहमानिर्रहीम, अस्सलाम वालेकुम। मैं अहमद हिसाबर मिल कहना था सर, ठीक ठाक कब हो गए? ओ वाह, वो इतने आवाज़ लड़ान करने दे। ओ अब बोल ने क्या ही आवाज़ करना, क्या कॉल नहीं करी होंगे? ओ नहीं, फिर भी कॉल यू सही था। अरे फोन तो जाए किचन ना चला। मामू जी ते चाचे तनवीर दी आपस च नहीं बनदी, आपस च लगे रहिंदे ने जदों वेले हुंदे ने। आ जाओ, अस्सलाम वालेकुम। क्या हाल चाल? ठीक या अलमोनियम का समान आ गया जे, जे खिड़कियां लगनियां ना अलमोनियम दियां, अलमोनियम आ गया जे काले रंग का। चेक करो, ये हमारा शैंपेन बस लग गया, लग गया। भैया इन्हें जी स्पीड ही बड़ी है, आंदियां सारे लग पे ने, तकरीबन चार पाँच मिनट होए ने, दो तीन खिड़कियां फिट भी कर छड़िया ने, बड़े काले ने मेरे वांग भाई। भैया हूँ जाना बाहर आले पासे लगन लगियां जी बाड़ियाँ, अंदर आले पासे सारी लग गई ने, हूँ बाहर आले पासे लगन लगी अलमोनियम। भाई आ जरा बार बार काम है ना, यह काम होना सी पौड़ी के नाल, तो साड़ी जी पौड़ी है ना वो डेरे पई है नवे घर से, बाकी काम बड़ा ए वन हो रहा है माशाला। वेख के जरा ध्यान नाल थले लगनी है ला साहब, दुआ बस फड़ बाहर काटो यार, जाइए जावा थले एक मिनट बस। आ गया यार, पारा तो नहीं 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 एक हाथ ना चुक लेना ले भाई, सही हो गया। खिड़कियां लगन दिया ना, ये शीशे लगे नहीं, जे बदल आ गया ना तो सारा घर फिर आज अंदरों गिला हो जाना है। ओ भैया बाहर चंगा तेज नेरा आ गया जी, आ वेखो घर च कोई खिड़की ना लगी, ऐसा जो नेर होंगे ना पिंड सारे अंदर मिट्टो मिट्टी हो जाता है। ऐसी जरा घर है, ये नवा नवा रंग कराया, तुम सारे पता चेक करो, तो फिर मिट्टी सारी उत्ते जम जानी है, इस वजह तो डर देना छे छे जरा अलमोनियम का काम करा रहे हैं, तो फिर भी नेर आ गया। कोई नहीं, कल जा परसों इंशाल्लाह शीशे लग जाएंगे, बाकी अल्लाह खैर करेगा। तुम सारे जन दवा करो भी बच काम बच जाए यार, ब्याह करना है सोना लगे घर। भाई हर आने उड़ले साइड चू ए भी खिड़की लाती है, वह भी लाती अलमोनियम, वो तो लाने तो लाइट तुर गई है, तो बाकी यह भी एक रही जे दो रेंदियां, बाकी सारे लग गई ने। हम मेरी सुनो फिर इतने के रंग करिए, जो दिल करता वो करा लो, इधर आओ फिर मैं सलाह मशुराइए ना, मनी तो मेरी है नहीं, चलो सलाह मशुराइए ना। इतने जो ना ए वाला सोना लगेगा, छत वेख लें कोई सोहना जहा, कोई डिजाइन वेख लेंगे वीडियो में, चलो जरा आयल पेट होंगे जिदा उत्ते हाथ लगे तो गंदा नहीं होंगे, वो कि रंग का होंगे बॉर्डर होगा ना, इस रंग का
ਜ਼ਬਰਦਸਤ ਹੋ ਗਿਆ ਜਨਾਬ ਜ਼ਬਰਦਸਤ ਹੋ ਗਿਆ ਇਹ ਗ੍ਰੇ ਕਲਰ ਦੀ ਜਿਹੜਾ ਨਾ ਗੈਲਨਾਂ ਇੱਕ ਗੈਲਨਾਂ ਲਿਆਉਣੀ ਹੈ ਤੁਸੀਂ ਕੁਲਫੀ ਵਾਲਾ ਭਾਈ ਆ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਪਾਕਿਸਤਾਨ ਹੈ ਤੇ ਪਾਕਿਸਤਾਨ ਵਿੱਚ ਜੇ ਹਨੇਰੀ ਆਏ ਲਾਈਟ ਨਾ ਜਾਏ ਇਹ ਤੇ ਹੋ ਨਹੀਂ ਸਕਦਾ ਲਾਈਟ ਤੁਰ ਗਈ ਜੇ ਜਿਹੜੇ ਭਾਈ ਅਲਮੋਨੀਅਮ ਲਾਉਣ ਆਏ ਨਾ ਉਹ ਜਿਹੜਾ ਹੁਣ ਲਾਈਟ ਹੀ ਕੰਡੇ ਨੇ ਲਾਈਟ ਆਈ ਤੇ ਫਿਰ ਅਲਮੋਨੀਅਮ ਲਾ ਕੇ ਜਾਣਗੇ ਹੋ ਜਾਣਾ ਸੀ ਉਹਨਾਂ ਜੋ ਕਿ ਲੈਣ ਚਲੇ ਰੋਟੀ ਟਾਈਮ ਹੋ ਗਿਆ 2 ਵਜੇ ਦਾ ਤੇ ਉਹਨੂੰ ਭੁੱਖ ਲੱਗੀ ਹੋਣੀ ਤੇ ਹੁਣ ਰੋਟੀ ਲੈ ਕੇ ਦਈਏ ਜਰਾ ਆਪੀ ਨਾਲ ਖਾ ਕੇ ਆਉਂਦੇ ਹਾਂ ਅੱਬੂ ਜੀ ਤੇ ਮੈਂ ਚੱਲੇ ਹਾਂ ਬੰਦਿਆਂ ਵਾਸਤੇ ਰੋਟੀ ਲੈਣ ਬੰਦਿਆਂ ਜੋ ਕਿ ਰੋਟੀ ਲੈ ਕੇ ਆਉਂਦੇ ਹਾਂ ਤੇ ਉਸ ਤੋਂ ਇਲਾਵਾ ਆਪੀ ਵੀ ਖਾ ਕੇ ਆਉਂਦੇ ਹਾਂ ਭੁੱਖ ਲੱਗੀ ਹੈ ਤੇ ਬਿਰਿਆਨੀ ਖਾਣੀ ਆ ਬਿਰਿਆਨੀ ਲੈ ਆਉਂਦੇ ਹਾਂ ਆਪੀ ਕੀ ਖਾਣਾ ਆਪੀ ਕੁਝ ਨਹੀਂ ਖਾਣਾ ਮੈਂ ਨਹੀਂ ਖਾਂਦਾ ਰੋਟੀ ਤੁਸੀਂ ਬਾਂਡੇ ਗਏ ਤੁਸੀਂ ਖਾ ਆਇਓ ਕਿਉਂ ਕਿਵੇਂ ਪਤਾ ਲੱਗਾ ਮੈਨੂੰ ਪਤਾ ਲੱਗ ਜਾਂਦਾ ਨਾ ਤਾਂ ਇੰਨੀ ਤੁਸੀਂ ਕਹਿਣਾ ਹੀ ਖਾ ਕੇ ਆਉਂਦੇ ਆ ਨਹੀਂ ਨਹੀਂ ਮੈਂ ਨਹੀਂ ਖਾਣੀ ਬਿਰਿਆਨੀ ਨਹੀਂ ਖਾਣੀ ਸੁਣਾ ਬਈ ਠੀਕ ਰੱਖ ਤੇ ਨਹੀਂ ਬਿਰਿਆਨੀ ਵਾਲਿਆਂ ਕੋਲ ਅਸੀਂ ਉੱਪਰ ਗਏ ਜੇ ਕਰਾਚੀ ਬਿਰਿਆਨੀ ਵਾਲਿਆਂ ਕੋਲ ਅਸਲਾਮ ਅਲੈਕੁਮ ਕੀ ਹਾਲ ਚਾਲ ਭਾਈਆ ਠੀਕ ਹੋ ਭਾਈਆ ਕਿਤੇ ਕਿਤੇ ਪਾਣੀ 'ਚ ਮੂੰਹ ਆਇਆ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਸੀਂ ਨਹੀਂ ਖਾਣੇ ਵੇਖ ਲਓ ਓਕੇ ਹੋ ਗਿਆ ਭਾਈਆ ਹਾਪੀ ਰਾਤ ਕੇ ਬਿਰਿਆਨੀ ਖਾ ਲਈਏ ਬੰਨਿਆਂ ਚੋਂ ਗਿੱਲੀ ਲਈਏ ਅਤੇ ਹੁਣ ਚੱਲੀਏ ਘਰ ਨੂੰ ਠੀਕ ਸ਼ੁਕਰੀਆ ਮਜ਼ਾ ਆ ਗਿਆ ਸਹੀ ਗੱਲ ਅਸਲਾਮ ਅਲੈਕੁਮ ਗਿਆ ਬਚ ਗਿਆ ਮੈਂ ਜਿਹੜਾ ਨਾ ਬਚਦਾ ਟਿੱਕਾ ਵਾਂ ਬਿਰਿਆਨੀ ਬਚ ਗਈ ਜੇ ਅਤੇ ਹੁਣ ਚੱਲੀਏ ਘਰ ਨੂੰ ਭਾਈਆ ਘਰ ਅਸੀਂ ਉੱਪਰ ਗਏ ਜੇ ਖਲੋ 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 ਇੱਕ ਤਾਂ ਖਲੋਂਦੀ ਨਹੀਂ ਹੈ ਭਾਈਆ ਸਾਡੇ ਘਰ ਦੀਆਂ ਪਾਣੀ ਦੀਆਂ ਬੋਤਲਾਂ ਨਹੀਂ ਭਰੀਆਂ ਜਾਂਦੀਆਂ ਅਨੀਬ ਹੋਰੀ ਜਰਾ ਦੁਪਹਿਰ ਦੇ ਲੱਗੇ ਨੇ ਅੱਛਾ ਚੱਲ ਫਿਰ ਮੰਗਾਲ ਕੇ ਭਰਿਆ ਕਰੋ ਆਹ ਬੱਦਲ ਵਾਹਵਾ ਬਣਿਆ ਸੀ ਪਰ ਉਹ ਲੰਘ ਗਿਆ ਅੱਜ ਪਾਰ ਪਿਆ ਹੀ ਨਹੀਂ ਅਸੀਂ ਜਿਹੜਾ ਲੈਂਟਰ ਪਵਾਉਣਾ ਸੀ ਅੱਜ ਤੇ ਅਸੀਂ ਲੈਂਟਰ ਨਹੀਂ ਪਵਾਇਆ ਸੁਣਿਆ ਸੀ ਵੀ ਬੱਦਲ ਆਉਣਾ ਤੇ ਬੱਦਲ ਲੰਘ ਗਿਆ ਬੱਦਲ ਵੀ ਨਹੀਂ ਆਇਆ ਆਏ ਕਰਨ ਡਿਆ ਆਏ ਅੰਬੀ ਖਾਣ ਡਿਆ ਦੌੜ ਆ ਚੱਲ ਚੱਲ ਮੈਂ ਜਿੱਥੇ ਕਹਾਂਗਾ ਉੱਥੇ ਰੱਖੀ ਦੌੜ ਦੌੜ ਇੱਥੇ ਰੱਖ ਇੱਥੇ ਰੱਖ ਇੱਥੇ ਹੀ ਇੱਥੇ ਰੱਖ ਦੇ ਇੱਥੇ ਤੂੰ ਇੱਥੇ ਰਹਿ ਨਹੀਂ ਭਾਈ ਆਹ ਸਭ ਤੋਂ ਪਹਿਲਾਂ ਤੁਸੀਂ ਇੱਧਰ ਸੀਨ ਚੈੱਕ ਕਰੋ ਮਾਸ਼ਾਅੱਲਾ ਕਿੱਡਾ ਪਿਆਰਾ ਹੈ ਅਤੇ ਆਹ ਸੀਨ ਦੇ ਵਿੱਚ ਅਸੀਂ ਇੱਕ ਗੇਮ ਖੇਡਣ ਲੱਗੇ ਹਾਂ ਜਿਹੜੀ ਥੋੜ੍ਹੇ ਦਿਨ ਪਹਿਲਾਂ ਖੇਡੀ ਸੀ ਨਾ ਗੇਮ ਉਹ ਹੀ ਗੇਮ ਖੇਡਣ ਲੱਗੇ ਹਾਂ ਇੱਥੇ ਰੱਖਾਂਗੇ 2 ਇੱਟਾਂ ਸਹੇਬ ਅਤੇ ਸਮੀ ਲਾ ਜਾਣਾ ਇੱਟ ਦੇ ਦੁਆਰੇ 10 ਚੱਕਰ ਕੱਢਣਗੇ ਫਿਰ ਦੌੜ ਲਾ ਕੇ ਜਿਹੜਾ ਪਹਿਲਾਂ ਇਹਦੇ ਵਿੱਚ ਹੁੰਦੀ ਕ੍ਰਾਸ ਕਰ ਗਿਆ ਉਹ ਜਿੱਤ ਗਿਆ ਅਤੇ ਜਿਹੜਾ ਬੰਦਾ ਜਿੱਤੇਗਾ ਉਹਨੂੰ ਮੈਂ ਪਿਆਵਾਂਗਾ ਬੋਤਲ ਠੀਕ ਹੈ ਉਹ ਪੈਸੇ ਦੇਗਾ ਬੋਤਲ ਦੇ ਜਰਾ ਹਰੇਗਾ ਉਹ ਦੇਗਾ ਜਰਾ ਜਿੱਤੇਗਾ ਉਹਨੂੰ ਮੈਂ ਪਿਆਵਾਂਗਾ ਜਰਾ ਹਰੇਗਾ ਉਹਨੂੰ ਬਿਸਕੁਟ ਜਰਾ ਜਿੱਤੇਗਾ ਉਹਨੂੰ ਬੋਤਲ ਜਿੰਨੇ ਚੱਕਰ ਨਾ ਸਹੀ ਕੱਢੋ ਉਹਨੂੰ ਵੀ ਕੋਈ ਨੀ ਖਵਾਉਣਾ ਪਿਆ ਠੀਕ ਹੈ ਚਲੋ ਕੱਢੋ ਚੱਕਰ ਕੱਢੋ 10-10 ਚੱਕਰ ਕੱਢਣੇ ਨੇ ਇਕੱਠਿਆਂ ਜੇ ਦੇਖੋ ਇਕੱਠਿਆਂ ਰੇਸ ਲਵਾਉਣੀ ਹੈ ਇਕੱਠਿਆਂ ਰੇਸ ਲਵਾਉਣੀ ਤੇ ਇਕੱਠਿਆਂ 10 ਚੱਕਰ ਲਾ ਕੇ ਜਰਾ ਪਹਿਲਾਂ ਦੌੜ ਗਿਆ ਮਾਮੂ ਜੀ ਧਿਆਨ ਰੱਖਿਓ ਇੱਥੋਂ ਚੱਕਰ ਸ਼ੁਰੂ ਹੋ ਕੇ ਇੱਥੇ ਮੁੱਕਣਾ ਜੇ ਇੱਥੇ ਤੁਸੀਂ ਗਿੰਨੇ ਨੇ 10 ਚੱਕਰ ਲਾ ਕੇ ਦੌੜ ਕੇ ਜਿੰਨੇ ਪਹਿਲਾਂ ਇੱਟਾਂ ਕ੍ਰਾਸ ਕਰ ਲਈਆਂ ਵਿੱਚ ਹੁੰਦੀ ਉਹ ਜਿੱਤ ਗਿਆ 1 ਮਿੰਟ ਮਾਮੂ ਪਿੱਛੇ ਹੋ ਜਾਂਦਾ ਥੋੜ੍ਹੀ ਜਿਹੀ ਜਿਵੇਂ 1-2-3 ਗੋ ਕਰਾਂਗਾ ਨਹੀਂ ਵੇਖਣਾ ਥੱਲੇ ਵੇ 1-2-3 ਗੋ ਚਲੋ 1 ਮਾਮੂ ਚੱਕਰ ਗਿਣੀ ਜਾਇਓ 2-3 ਸਪੀਡ 'ਚ 4-5-6-7-8 ਜਲਦੀ ਕਰੋ 9 ਆਖਰੀ 10 ਦੌੜਵੋ ਬੜਾ ਕੰਟਰੋਲ ਲਾ ਕੇ ਦੌੜ ਆਈ ਉੱਪਰ ਨੂੰ ਦੌੜ ਗਿਆ ਓਏ ਤੂੰ ਜਾਣ ਸਿੱਧਾ ਡਿਆ ਪਰ ਤੇਰੇ ਲਾਈਨ ਮੈਂ ਡਿੰਗੀ ਸੀ ਤੂੰ ਪਹਾੜ ਤੁਰ ਗਿਆ ਹੈ ਹੁਣ ਜਰਾ ਦੌੜ ਦਾ ਤੇ ਸਾਹਿਲ ਦਾ ਪਤਾ ਲੱਗੇਗਾ ਗੋ ਚਲੋ 1 ਜਰਾ ਪਹਿਲਾਂ 10 ਸੈਕਿੰਡ ਲਾ ਕੇ ਦੌੜ ਗਿਆ 2-3 ਹੋਇਆ ਕੀ ਸ਼ਾਇਦ 4-5-6-7-8 ਚੱਲ ਜਾ ਤੂੰ ਵੀ ਦੌੜ ਪੈ ਨਾਲ ਦੌੜ ਪੈ ਦੌੜ ਪੈ ਸਾਹਲ ਜਿੱਤ ਗਿਆ ਨਾ ਤੇਰੇ ਚੱਕਰ ਵੀ ਨਹੀਂ ਪੂਰੇ ਫਿਰ ਵੀ ਤੂੰ ਸਾਹਲ ਜਿੱਤ ਗਿਆ ਭਾਈਆ ਇਸ ਟਾਈਮ ਨਾ ਸ਼ਾਮ ਦਾ ਟਾਈਮ ਹੈ
ਮੈਂ ਜਿਹੜਾ ਨਾ ਬਾਹਰ ਪੈਲੀਆਂ 'ਚ ਬਹਿ ਕੇ ਆਪਣੀ ਵੀਡੀਓ ਐਡਿਟ ਕਰਨ ਡਿਆ ਵਾਂ ਅਤੇ ਭਾਈ ਆ ਜਿਹੜੇ ਅਲਮੂਨੀਅਮ ਵਾਲੇ ਭਾਈ ਨੇ ਨਾ ਤੁਹਾਨੂੰ ਸਾਰਿਆਂ ਨੂੰ ਪਤਾ ਹੋਏਗਾ ਤੁਸੀਂ ਵੀਡੀਓ ਮੇਰੀ ਵੇਖੀ ਹੋਏਗੀ ਵੀ ਮੈਂ ਕਿਹਾ ਸੀ ਤੁਹਾਡੇ ਜਿਹੜਾ ਨਾ ਈਦੋਂ ਤਕਰੀਬਨ 5-7 ਦਿਨ ਬਾਅਦ ਜਿਹੜਾ ਨਾ ਮੈਂ ਕਾਲੇ ਰੰਗ ਵੇਖੀ ਕੇ ਆ ਜਾਣੀ ਆ ਭਾਈ ਆ ਜੇ ਈਦੋਂ 'ਚ 3-4 ਦਿਨ ਲੈਂਦੇ ਨੇ ਤਾਂ ਚੈੱਕ ਕਰੋ ਕਿੰਨੇ ਟਾਈਮ ਨਾਲ ਆ ਗਏ ਨੇ 2 ਸਾਲ ਹੋ ਗਏ ਨੇ ਸਾਨੂੰ ਆਪਣੇ ਘਰ ਦਾ ਕੰਮ ਕਰਾਉਂਦਿਆਂ ਵਾਹਦ ਬੰਦੇ ਨੇ ਜਿਨ੍ਹਾਂ ਨੇ ਜਿਹੜਾ ਟਾਈਮ ਦਿੱਤਾ ਉਹਦੇ ਤੋਂ ਪਹਿਲਾਂ ਕੰਮ ਕਰ ਦਿੱਤਾ ਹੈ ਵਾਹਦ ਬੰਦੇ ਨੇ ਬਾਕੀ ਜਿੰਨੇ ਵੀ ਟਾਈਮ ਲਿਆ ਉਹਦੇ ਤੋਂ ਲੇਟ ਹੀ ਕੰਮ ਹੋਇਆ ਪਰ ਇਹ ਵਾਹਦ ਬੰਦੇ ਨੇ ਅਤੇ ਭਾਈ ਆ ਜਿਹੜਾ ਅੱਜ ਜਿਹੜਾ ਬਦਲਾ ਆ ਗਿਆ ਹਜੇ ਤਾਂ ਕੱਲ੍ਹ ਜਿਹੜਾ ਇਨਸ਼ਾਅੱਲਾ ਆਉਣਗੇ ਅਤੇ ਸ਼ੀਸ਼ਾ ਵੀ ਲੱਗ ਜਾਏਗਾ ਅਤੇ ਜਲਦੀ ਅਗਲੇ ਦਿਨ ਦੇ ਵਿੱਚ ਨਾ ਈਦ ਤੋਂ ਪਹਿਲਾਂ ਪਹਿਲਾਂ ਸਾਡਾ ਅਲਮੂਨੀਅਮ ਦਾ ਕੰਮ ਮੁੱਕ ਜਾਏਗਾ ਚਾਹੇ ਸਾਡਾ ਅੱਜ ਦਾ ਵਲੋਗ ਜੇ ਤਾਂ ਚੰਗਾ ਲੱਗਿਆ ਤਾਂ ਲਾਈਕ ਕਰ ਦਿਓ ਸ਼ੇਅਰ ਕਰ ਦਿਓ ਆਪਣੇ ਦੋਸਤਾਂ ਨਾਲ ਜਿਹੜਾ ਸਾਡਾ ਦੇਖ ਪਿੰਡ ਚੈਨਲ ਇਹਨੂੰ ਕਰ ਲਓ ਸਬਸਕ੍ਰਾਈਬ ਜ਼ਿੰਦਗੀ ਫਿਰ ਮਿਲਾਂਗੇ ਅਗਲੀ ਵੀਡੀਓ 'ਚ ਅੱਲਾ ਹਾਫਿਜ਼।